हेलो गाइस अस्सलाम वालेकुम की हाल थोड़ा थोड़ा अज नवे ब्लॉग ਦੇ ਖੁਸ਼ ਆਮਦੀਦ ਕਰਨਾ ਜੀ। ਅੱਜ ਦੀ ਨਵੀਂ ਵੀਡੀਓ ਸ਼ੁਰੂ ਕਰਦੇ ਬਣਾਉਣੀ ਤੇ ਤੁਹਾਨੂੰ ਸਾਰਿਆਂ ਨੂੰ ਇੱਕ ਰਿਕਵੈਸਟ ਆ ਕਿ ਮੇਰੀ ਕਿਹੜੀ ਵੀਡੀਓ ਦੇਖਦੇ ਆ ਨਾ ਪੂਰੀ ਦੇਖਿਆ ਕਰੋ, ਉਹਨੂੰ ਸਕਿਪ ਨਾ ਕਰਿਆ ਕਰੋ। ਜੇ ਪੂਰੀ ਦੇਖੋਗੇ ਫੇਰ ਫਾਇਦਾ, ਇਦਾਂ ਮਾੜੀ ਮੋਟੀ ਦੇਖੇ ਤੁਸੀਂ ਵਿੱਚ ਬੰਦ ਕਰ ਦਿੰਦੇ ਵੀਡੀਓ ਦਾ ਮੈਨੂੰ ਫਾਇਦਾ ਨਹੀਂਗਾ। ਅੱਛਾ ਤੇ ਚਲੋ ਸ਼ੁਰੂ ਕਰਦੇ ਆ ਦੀ ਨਵੀਂ ਵੀਡੀਓ। ਤਾਂ ਹਾਂਜੀ ਗਾਇਸ ਮੇਰਾ ਕੈਮਰਾਮੈਨ ਆ ਗਿਆ ਜੀ, ਆ ਖੜਾ ਜੀ ਅੱਜ ਕੈਮਰਾ ਇੱਕ ਮਿੰਟ 10 ਤੇ ਲੈਣ ਦੇ ਗੱਲ ਬਾਅਦ ਚ ਕਹਿ ਲਈ। ਉਹ ਯਾਰ ਅਹਿਮਦ ਗਿਆ ਸਕੂਲੇ ਤੇ ਕਹਿੰਦਾ ਮੈਂ ਨਹੀਂ ਸਕੂਲੇ, ਮੈਂ ਕਿਹਾ ਤੂੰ ਅੱਜ ਮੇਰੇ ਹੱਥੇ ਚੜ। ਤੇ ਅੱਜ ਜੀ ਕਰ ਲੱਗਾ ਮੈਂ ਮੋਟਰ ਸਹੀ, ਤੇ ਇਹ ਖੜਾ ਹੋਏਗਾ ਉੱਥੇ ਕੈਮਰਾ ਲੈ ਕੇ ਤੇ ਮੈਂ ਮੋਟਰ ਸਹੀ ਕਰਦਾ। ਬਾਕੀ ਵੀਡੀਓ ਵੀ ਦੇਖਿਓ। ਚਲੋ ਠੀਕ ਹੈ। ਹਾਂਜੀ ਗਾਇਸ ਮੈਨੂੰ ਕੈਮਰਾਮੈਨ ਤੇ ਧੋਖਾ ਦੇ ਗਿਆ ਜੀ, ਉਹ ਘਰੇ ਚਲਾ ਗਿਆ ਵਾ। ਤੇ ਵੇਖੋ ਜੀ ਮੇਰੇ ਕੋਲ ਗਿੰਬਲ ਆ ਤੇ ਮੈਂ ਇਹਨੂੰ ਹੁਣ ਲਾਉਣਾ ਸਟੈਂਡ ਤੇ ਇਹਨਾਂ ਵੀਡੀਓ ਬਣਾਉਣਾ ਬਾਕੀ ਦੀ। ਤਾਂ ਹਾਂਜੀ ਗਾਇਸ ਮੈਂ ਗਿੰਬਲ ਨਾਲ ਮੋਬਾਈਲ ਸੈੱਟ ਕਰ ਲਿਆ, ਵੀਡੀਓ ਉੱਥੇ ਕਨੈਕਟ ਕਰ ਲਈ। ਇਹਦੇ 360 ਵਿਊ ਦੇਖੋ। तो हाँ जी हुण शुरू करते हैं जी वीडियो।
ਤਾਂ ਹਾਂਜੀ ਗਾਇਜ਼ ਮੋਟਰ ਸਾਰੀ ਫਿੱਟ ਕਰਤੀ ਆ ਤੇ ਅੱਜ ਦਾ ਵਲੋਗ ਇੱਥੇ ਖਤਮ ਕਰਦੇ ਆ। ਪਲੀਜ਼ ਚੈਨਲ ਲਾਈਕ ਤੇ ਸਬਸਕ੍ਰਾਈਬ ਠੋਕ ਦਿਓ।